ਤੁਸੀਂ ਬਹਿ ਜਾਓ ਜੀ, ਬਹਿ ਜਾਓ ਮੈਡਮ, ਬੈਠ ਜਾਓ ਮੈਡਮ, ਮੈਡਮ ਬਹਿ ਜਾਓ, ਦਿਸ ਰੈਫਰੈਂਸ ਹੈਜ਼ ਟੂ ਬੀ ਡਿਲੀਟਡ। ਰਾਜਪੁਰੇ ਤੋਂ ਹੁਣ ਅੰਬਾਲਾ ਆਉਣਾ ਪੈਂਦਾ, ਅੰਬਾਲੇ ਤੋਂ ਫਿਰ ਦੁਬਾਰਾ, ਪਰ ਉਹਦੇ ਵਿੱਚ ਇੱਕ ਪ੍ਰੋਬਲਮ ਹੈ ਕਿ ਬਾਦਲਾਂ ਦੀਆਂ ਬੱਸਾਂ ਨੂੰ ਘਾਟਾ ਪੈਂਦਾ ਜੀ। ਮੈਡਮ ਬਹਿ ਜਾਓ, ਰੇਤਾ ਖਾ ਗਏ, ਜਵਾਨੀ ਖਾ ਗਏ, ਕੇਬਲ ਖਾ ਗਏ, ਕੁਛ ਨਹੀਂ ਛੱਡਿਆ, ਤੁਸੀਂ ਬੈਠ ਜਾਓ, ਬੈਠ ਜਾਓ। ਉਹਨਾਂ ਦੀਆਂ ਬੱਸਾਂ ਨੂੰ ਘਾਟਾ ਪੈਂਦਾ ਜੀ, ਸਾਰੀ ਟਰਾਂਸਪੋਰਟ ਇਹਨਾਂ ਕੋਲੇ ਹੈ। ਭਗਵੰਤ ਮਾਨ ਸਦਨ 'ਚ ਹਨੇਰੀਆਂ ਲਿਆ ਰਹੇ ਨੇ। ਜੀ ਹਾਂ, ਇਹ ਅਸੀਂ ਨਹੀਂ ਕਹਿ ਰਹੇ, ਇਹ ਵੀਡੀਓ ਕਹਿ ਰਹੀ ਆ। ਟ੍ਰੇਨਾਂ ਦੇ ਮੁੱਦੇ 'ਤੇ ਬਹਿਸ ਦੌਰਾਨ ਜਿੱਥੇ ਭਗਵੰਤ ਮਾਨ ਨੇ ਕਈ ਮੰਗਾਂ ਰੱਖੀਆਂ, ਉੱਥੇ ਇਸ ਦੌਰਾਨ ਭਗਵੰਤ ਮਾਨ ਦੀ ਬੀਬੀ ਹਰਸਿਮਰਤ ਕੌਰ ਬਾਦਲ ਨਾਲ ਤਿੱਖੀ ਬਹਿਸਬਾਜ਼ੀ ਵੀ ਹੋਈ। ਭਗਵੰਤ ਮਾਨ ਇਕੱਲੇ ਉਲਝਦੇ ਹੀ ਨਹੀਂ ਦਿਖਾਈ ਦਿੱਤੇ, ਬਲਕਿ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਨੂੰ ਤਾਨੇ ਮਿਹਣੇ ਵੀ ਮਾਰਦੇ ਵਿਖਾਈ ਦਿੱਤੇ ਅਤੇ ਭਗਵੰਤ ਮਾਨ ਦੀਆਂ ਦਲੀਲਾਂ 'ਤੇ ਹਰਸਿਮਰਤ ਕੌਰ ਖਫਾ ਦਿਖਾਈ ਦਿੱਤੇ। ਦਰਅਸਲ ਮਾਨ ਨੇ ਸੰਸਦ 'ਚ ਰੇਲਵੇ ਟਰੈਕ ਬਣਾਉਣ ਨੂੰ ਲੈ ਕੇ ਮੰਗ ਕੀਤੀ ਅਤੇ ਕਿਹਾ ਜੋ ਰਾਜਪੁਰਾ ਤੋਂ ਸਨੇਟਾ, ਜੋ ਤਕਰੀਬਨ 30 ਕਿਲੋਮੀਟਰ ਹੈ, ਉਸਦਾ ਟ੍ਰੇਨ ਟਰੈਕ ਬਣਾਉਣਾ ਚਾਹੀਦਾ, ਜੋ ਮਾਲਵਾ ਬੈਲਟ ਨਾਲ ਸੰਬੰਧ ਰੱਖਦੇ ਲੋਕ ਆਸਾਨੀ ਨਾਲ ਚੰਡੀਗੜ੍ਹ ਪਹੁੰਚ ਸਕਣ। ਪਰ ਮਾਨ ਨੇ ਇਹ ਵੀ ਕਿਹਾ ਕਿ ਇਸ ਸਾਲ ਬਾਦਲ ਪਰਿਵਾਰ ਦੀਆਂ ਓਰਬਿਟ ਬੱਸਾਂ ਨੂੰ ਘਾਟਾ ਪੈਂਦਾ। ਬਸ ਫਿਰ ਕੀ ਸੀ, ਹਰਸਿਮਰਤ ਕੌਰ ਬਾਦਲ ਨੇ ਬੈਲ ਵਜਾਈ ਤੇ ਫਿਰ ਤਿੱਖੀ ਨੋਕ ਚੋਕ ਵੀ ਹੋਈ। ਆਓ ਸੰਸਦ 'ਚ ਹੋਈ ਪੂਰੀ ਨੋਕ ਚੋਕ ਵੇਖਣ ਲਈ ਆਪ ਵੀਡੀਓ ਵੇਖ ਲੈਂਦੇ ਆ। ਹੈਡਫੋਨ ਯੂਜ ਕਰ ਲਓ, ਟ੍ਰਾਂਸਲੇਸ਼ਨ ਲਈ ਮੈਂ ਪੰਜਾਬੀ 'ਚ ਬੋਲੂੰਗਾ ਜੀ। ਤੁਹਾਨੂੰ ਤਾਂ ਆਉਂਦੀ ਹੈ ਜੀ? ਨਹੀਂ, ਮੈਨੂੰ ਆਉਂਦੀ ਹੈ, ਮੈਂ ਪੁੱਛ ਰਹੀ ਹਾਂ ਕਿ ਪਿੱਛੇ ਟ੍ਰਾਂਸਲੇਟਰ ਹੈ? ਹਾਂਜੀ, ਨੋਟਿਸ ਦਿੱਤਾ ਹੈ ਨਾ? ਹਾਂ ਦਿੱਤਾ ਜੀ, ਮੋਹਰ ਲੱਗ ਕੇ ਆਈ ਹੈ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਮੌਕਾ ਦਿੱਤਾ ਇਸ ਰੇਲਵੇ ਡਿਮਾਂਡ ਅਤੇ ਗ੍ਰਾਂਟਸ ਵਾਸਤੇ, ਜੋ ਇਹ ਅੱਜ ਬਹਿਸ ਚੱਲ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਰੇਲਵੇ ਮਿਨਿਸਟਰੀ ਦਾ। ਪਿਛਲੀ ਲੋਕ ਸਭਾ ਦੇ ਵਿੱਚ ਮੈਂ ਡਿਮਾਂਡ ਰੱਖੀ ਸੀ, ਪਾਰਲੀਮੈਂਟ ਦੇ ਵਿੱਚ ਵੀ ਬੋਲਿਆ ਸੀ, ਮੈਂ ਮਿਲਿਆ ਵੀ ਸੀ ਮਿਨਿਸਟਰ ਨੂੰ ਕਿ ਰਾਜਪੁਰਾ ਤੋਂ ਬਠਿੰਡਾ ਜਿਹੜਾ ਟਰੈਕ ਹੈ ਉਹਨੂੰ ਡਬਲ ਕੀਤਾ ਜਾਵੇ, ਅਤੇ ਮੈਂ ਇਸ ਗੱਲ ਲਈ ਬਹੁਤ ਬਹੁਤ ਧੰਨਵਾਦ ਕਰਦਾ ਰੇਲਵੇ ਮਿਨਿਸਟਰੀ ਦਾ ਕਿ ਉਹ ਟਰੈਕ ਦਾ ਜਿਹੜਾ ਕੰਮ ਚੱਲ ਰਿਹਾ ਡਬਲ ਹੋਣ ਦਾ, ਤੋ ਮੈਂ ਇਸ ਗੱਲ ਲਈ ਤੁਹਾਡਾ ਧੰਨਵਾਦ ਕਰਦਾ। ਮੈਮ, ਅਸੀਂ ਗੁਰੂ ਨਾਨਕ ਦੇਵ ਜੀ ਦੀ ਜੋ 550ਵਾਂ ਪ੍ਰਕਾਸ਼ ਉਤਸਵ ਜਿਹੜਾ ਉਹ ਮਨਾ ਰਹੇ ਹਾਂ, ਇਹ ਬਹੁਤ ਵਧੀਆ ਮੌਕਾ ਹੈ ਇੱਕ ਰੇਲਵੇ ਮਿਨਿਸਟਰੀ ਲਈ ਕਿ ਜਿਸ ਤਰ੍ਹਾਂ ਪੈਲਸ ਔਨ ਵੀਲਸ ਚੱਲਦਾ ਹੈ, ਗੱਡੀ ਚੱਲਦੀ ਹੈ, ਉਸੇ ਤਰ੍ਹਾਂ ਸਿੱਖਿਜ਼ਮ ਔਨ ਵੀਲਸ ਜੇ ਚੱਲੇ, ਪੰਜੇ ਤਖਤਾਂ ਨੂੰ ਜੋੜਨ ਵਾਲੀ ਇੱਕ ਟ੍ਰੇਨ ਜੇ ਸ਼ੁਰੂ ਕੀਤੀ ਜਾਵੇ ਗੁਰੂ ਸਾਹਿਬ ਦੀ ਇਸ 550ਵੀਂ ਪ੍ਰਕਾਸ਼ ਉਤਸਵ ਦੇ ਮੌਕੇ 'ਤੇ, ਤਖ਼ਤ ਸ਼੍ਰੀ ਅਕਾਲ ਤਖ਼ਤ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋਵੇ, ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਉਹਦਾ ਪਹਿਲਾ ਸਟੋਪੇਜ ਹੋਵੇ, ਉਹ ਤੋਂ ਬਾਅਦ ਤਖ਼ਤ ਸ਼੍ਰੀ ਪਟਨਾ ਸਾਹਿਬ ਪਟਨਾ ਦੇ ਵਿੱਚ, ਉਸ ਤੋਂ ਬਾਅਦ ਤਖ਼ਤ ਸ਼੍ਰੀ ਹਜ਼ੂਰ ਸਾਹਿਬ ਨਾਂਦੇੜ ਦੇ ਵਿੱਚ, ਉਹ ਤੋਂ ਬਾਅਦ ਤਖ਼ਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਸਿਰਫ 20 ਕਿਲੋਮੀਟਰ ਟਰੈਕ ਨਹੀਂ ਹੈਗਾ ਬਠਿੰਡੇ ਤੋਂ ਤਲਵੰਡੀ ਸਾਬੋ ਤੱਕ ਦਾ, ਉਹ ਬੱਸਾਂ 'ਤੇ ਜਾਂ ਕਿਸ ਤਰ੍ਹਾਂ ਹੋਰ ਤਰ੍ਹਾਂ ਵੀ ਲਿਆਦਾ ਜਾ ਸਕਦਾ। ਸੋ ਉਸ ਤੋਂ ਬਾਅਦ ਫਿਰ ਦੁਬਾਰਾ ਤਖ਼ਤ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ ਖਤਮ ਹੋਵੇ, ਤਾਂ ਮੈਨੂੰ ਇੰਨਾ ਯਕੀਨ ਹੈ ਕਿ ਪੂਰੀ ਦੁਨੀਆ ਤੋਂ ਲੋਕ ਜਿਹੜੇ ਉਹ ਇਹਨਾਂ ਪੰਜੇ ਤਖ਼ਤਾਂ ਦਾ ਜਿਹੜਾ ਦਰਸ਼ਨ ਕਰਨ ਵਾਸਤੇ ਇਹ ਟ੍ਰੇਨ ਜਿਹੜੀ ਹੈ ਇਹ ਓਵਰਬੁੱਕ ਹੋਇਆ ਕਰੂਗੀ। ਅਤੇ ਨੰਬਰ 2 'ਤੇ ਜਿਹੜੀ ਸੱਚਖੰਡ ਐਕਸਪ੍ਰੈਸ ਜਾਂਦੀ ਹੈ ਅੰਮ੍ਰਿਤਸਰ ਤੋਂ ਨਾਂਦੇੜ, ਅਤੇ ਸਰਬੱਤ ਦਾ ਭਲਾ ਟ੍ਰੇਨ ਜਾਂਦੀ ਹੈ, ਉਹ ਬਹੁਤ ਉਹਦੀ ਡੇਢ ਡੇਢ ਮਹੀਨਾ ਉਹਦੀ ਬੁਕਿੰਗ ਹੈ, ਡੇਢ ਡੇਢ ਮਹੀਨਾ ਉਹਦੀ ਜਿਹੜੀ ਵੇਟਿੰਗ ਹੈ। ਇੱਕ ਦਿਨ 'ਚ 2 ਟ੍ਰੇਨਾਂ ਵੀ ਜੇ ਚੱਲਣ ਤਾਂ ਵੀ ਉਹ ਟ੍ਰੇਨਾਂ ਦੋਨੇ ਫੁੱਲ ਹੋ ਜਾਣਗੀਆਂ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਨਾਂਦੇੜ, ਉਹਦੇ ਵਿੱਚ ਖਾਣ ਪੀਣ ਦਾ ਵੀ ਉਹਦੇ 'ਚ ਪ੍ਰਬੰਧ ਹੈ ਨਹੀਂ, ਜਗ੍ਹਾ ਜਗ੍ਹਾ 'ਤੇ ਜਿਹੜੇ ਸ਼ਰਧਾਲੂ ਨੇ ਉਹ ਸਟੇਸ਼ਨਾਂ 'ਤੇ ਲੰਗਰ ਲਾਉਂਦੇ ਹੈ। ਸੋ ਉਹ ਕਿਉਂਕਿ ਲੰਬੀ ਟ੍ਰੇਨ ਹੈ, ਇਸ ਕਰਕੇ ਉਹਦੇ ਵਿੱਚ ਖਾਣ ਪੀਣ ਵਾਸਤੇ ਵੀ ਪ੍ਰਬੰਧ ਉਹਦੇ 'ਚ ਹੋਵੇ। ਅਤੇ ਇੱਕ ਮੈਂ ਇਹ ਕਹਿਣਾ ਚਾਹੂੰਗਾ ਕਿ ਟ੍ਰੇਨ ਨੰਬਰ 22479-22480 ਸਰਬੱਤ ਦਾ ਭਲਾ ਟ੍ਰੇਨ ਹੈ, ਇਹ ਜਾਂਦੀ ਹੈ, ਤਾਂ ਇਹ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ, ਸ਼ਹੀਦ ਊਧਮ ਸਿੰਘ ਦੀ ਜਨਮ ਧਰਤੀ ਹੈ, ਉੱਥੇ ਦਾ ਸਟੋਪੇਜ ਹੋਣਾ ਚਾਹੀਦਾ। ਮੰਤਰੀ ਸਾਹਿਬ, ਸ਼ਹੀਦ ਊਧਮ ਸਿੰਘ ਦੇ ਪਿਤਾ ਜੀ ਗੇਟਮੈਨ ਸੀਗੇ ਰੇਲਵੇ ਦੇ ਵਿੱਚ, ਸੋ ਇਹ ਰੇਲਵੇ ਲਈ ਮੇਰੇ ਖਿਆਲ 'ਚ ਬਹੁਤ ਵੱਡੀ ਇੱਕ ਪ੍ਰਾਪਤੀ ਹੋਊਗੀ ਕਿ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਦੇ ਵਿੱਚ ਜੇ ਉਹ ਟ੍ਰੇਨ ਰੁਕਦੀ ਹੈ ਤਾਂ। ਅਤੇ ਇੱਕ ਰਾਜਪੁਰਾ ਤੋਂ ਸਨੇਟਾ, ਸਿਰਫ 30 ਕਿਲੋਮੀਟਰ ਹੈ
ਰਾਜਪੁਰਾ ਤੋਂ ਸਨੇਟਾ ਜੇ 30 ਕਿਲੋਮੀਟਰ ਟਰੈਕ ਬਣ ਜੇ ਤਾਂ ਗੰਗਾਨਗਰ ਤੋਂ ਲੈ ਕੇ ਸਾਰਾ ਮਾਲਵਾ ਚੰਡੀਗੜ੍ਹ ਨਾਲ ਜੁੜ ਜੂਗਾ। ਨਹੀਂ ਤਾਂ ਰਾਜਪੁਰੇ ਤੋਂ ਹੁਣ ਅੰਬਾਲਾ ਆਉਣਾ ਪੈਂਦਾ, ਅੰਬਾਲੇ ਤੋਂ ਫਿਰ ਦੁਬਾਰਾ। ਪਰ ਉਹਦੇ ਵਿੱਚ ਇੱਕ ਪ੍ਰੋਬਲਮ ਹੈ ਕਿ ਬਾਦਲਾਂ ਦੀਆਂ ਬੱਸਾਂ ਨੂੰ ਘਾਟਾ ਪੈਂਦਾ ਜੀ, ਤਾਂ ਕਰਕੇ ਫਿਰ ਇਹਦੇ ਨਾਲ ਫਿਰ ਇਹ ਤੁਸੀਂ ਬਹਿ ਜਾਓ ਜੀ, ਬਹਿ ਜਾਓ ਮੈਡਮ, ਬੈਠ ਜਾਓ ਮੈਡਮ, ਮੈਡਮ ਬਹਿ ਜਾਓ, ਦਿਸ ਰੈਫਰੈਂਸ ਹੈਜ਼ ਟੂ ਬੀ ਡਿਲੀਟਡ, ਮੈਡਮ ਬਹਿ ਜਾਓ, ਰੇਤਾ ਖਾ ਗਏ, ਰੇਤਾ ਖਾ ਗਏ, ਜਵਾਨੀ ਖਾ ਗਏ, ਕੇਬਲ ਖਾ ਗਏ, ਕੁਛ ਨਹੀਂ ਛੱਡਿਆ, ਤੁਸੀਂ ਬੈਠ ਜਾਓ, ਬੈਠ ਜਾਓ। ਤੋ ਉਹਨਾਂ ਦੀਆਂ ਬੱਸਾਂ ਨੂੰ ਘਾਟਾ ਪੈਂਦਾ ਜੀ, ਸਾਰੀ ਟਰਾਂਸਪੋਰਟ ਇਹਨਾਂ ਕੋਲੇ ਹੈ, ਇਸ ਕਰਕੇ ਕਿਉਂਕਿ ਰੇਲ ਦਾ ਬਜਟ ਜਿਹੜਾ ਉਸ ਰੇਲ ਦਾ ਭਾੜਾ ਸਸਤਾ ਹੈ, ਰੇਲ ਦਾ ਭਾੜਾ ਸਸਤਾ ਹੈ ਜੀ, ਤੁਸੀਂ ਬੈਠ ਜਾਓ। ਹੈੱਡਫੋਨ ਯੂਜ਼ ਕਰ ਲਓ, ਟਰਾਂਸਲੇਸ਼ਨ ਲਈ ਮੈਂ ਪੰਜਾਬੀ 'ਚ ਬੋਲੂੰਗਾ ਜੀ। ਤੁਹਾਨੂੰ ਤਾਂ ਆਉਂਦੀ ਹੈ ਜੀ? ਨਹੀਂ ਮੈਨੂੰ ਆਉਂਦੀ, ਮੈਂ ਪੁੱਛ ਰਹੀ ਹਾਂ ਕਿ ਪਿੱਛੇ ਟਰਾਂਸਲੇਟਰ ਹੈ, ਹਾਂਜੀ ਨੋਟਿਸ ਦਿੱਤਾ ਹੈ ਨਾ? ਹਾਂ ਦਿੱਤਾ ਜੀ, ਮੋਹਰ ਲੱਗ ਕੇ ਆਈ ਹੈ ਜੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਮੌਕਾ ਦਿੱਤਾ ਇਸ ਰੇਲਵੇ ਡਿਮਾਂਡ ਅਤੇ ਗ੍ਰਾਂਟਸ ਵਾਸਤੇ ਜੋ ਇਹ ਅੱਜ ਬਹਿਸ ਚੱਲ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਰੇਲਵੇ ਮਿਨਿਸਟਰੀ ਦਾ। ਪਿਛਲੀ ਲੋਕ ਸਭਾ ਦੇ ਵਿੱਚ ਮੈਂ ਡਿਮਾਂਡ ਰੱਖੀ ਸੀ, ਪਾਰਲੀਮੈਂਟ ਦੇ ਵਿੱਚ ਵੀ ਬੋਲਿਆ ਸੀ, ਮੈਂ ਮਿਲਿਆ ਵੀ ਸੀ ਮਿਨਿਸਟਰ ਨੂੰ ਕਿ ਰਾਜਪੁਰਾ ਤੋਂ ਬਠਿੰਡਾ ਜਿਹੜਾ ਟਰੈਕ ਹੈ ਉਹਨੂੰ ਡਬਲ ਕੀਤਾ ਜਾਵੇ। ਅਤੇ ਮੈਂ ਇਸ ਗੱਲ ਲਈ ਬਹੁਤ ਬਹੁਤ ਧੰਨਵਾਦ ਕਰਦਾ ਰੇਲਵੇ ਮਿਨਿਸਟਰੀ ਦਾ ਕਿ ਉਹ ਟਰੈਕ ਦਾ ਜਿਹੜਾ ਕੰਮ ਚੱਲ ਰਿਹਾ ਡਬਲ ਹੋਣ ਦਾ, ਤੋ ਮੈਂ ਇਸ ਗੱਲ ਲਈ ਤੁਹਾਡਾ ਧੰਨਵਾਦ ਕਰਦਾ। ਮੈਮ ਅਸੀਂ ਗੁਰੂ ਨਾਨਕ ਦੇਵ ਜੀ ਦੀ ਜੋ 550ਵਾਂ ਪ੍ਰਕਾਸ਼ ਉਤਸਵ ਜਿਹੜਾ ਉਹ ਮਨਾ ਰਹੇ ਹਾਂ। ਇਹ ਬਹੁਤ ਵਧੀਆ ਮੌਕਾ ਹੈ ਇੱਕ ਰੇਲਵੇ ਮਿਨਿਸਟਰੀ ਲਈ ਕਿ ਜਿਸ ਤਰ੍ਹਾਂ ਪੈਲਸ ਔਨ ਵੀਲਸ ਚੱਲਦਾ ਹੈ, ਗੱਡੀ ਚੱਲਦੀ ਹੈ, ਉਸੇ ਤਰ੍ਹਾਂ ਸਿੱਖਿਜ਼ਮ ਔਨ ਵੀਲਸ ਜੇ ਚੱਲੇ, ਪੰਜੇ ਤਖਤਾਂ ਨੂੰ ਜੋੜਨ ਵਾਲੀ ਇੱਕ ਟ੍ਰੇਨ ਜੇ ਸ਼ੁਰੂ ਕੀਤੀ ਜਾਵੇ ਗੁਰੂ ਸਾਹਿਬ ਦੀ ਇਸ 550ਵੀਂ ਪ੍ਰਕਾਸ਼ ਉਤਸਵ ਦੇ ਮੌਕੇ 'ਤੇ, ਤਖਤ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋਵੇ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਉਹਦਾ ਪਹਿਲਾ ਸਟੋਪੇਜ ਹੋਵੇ, ਉਹ ਤੋਂ ਬਾਅਦ ਤਖਤ ਸ਼੍ਰੀ ਪਟਨਾ ਸਾਹਿਬ ਪਟਨਾ ਦੇ ਵਿੱਚ, ਉਸ ਤੋਂ ਬਾਅਦ ਤਖਤ ਸ਼੍ਰੀ ਹਜ਼ੂਰ ਸਾਹਿਬ ਨਾਂਦੇੜ ਦੇ ਵਿੱਚ, ਉਹ ਤੋਂ ਬਾਅਦ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਸਿਰਫ 20 ਕਿਲੋਮੀਟਰ ਟਰੈਕ ਨਹੀਂ ਹੈਗਾ ਬਠਿੰਡੇ ਤੋਂ ਤਲਵੰਡੀ ਸਾਬੋ ਤੱਕ ਦਾ, ਉਹ ਬੱਸਾਂ 'ਤੇ ਜਾਂ ਕਿਸ ਤਰ੍ਹਾਂ ਹੋਰ ਤਰ੍ਹਾਂ ਵੀ ਲਿਆਦਾ ਜਾ ਸਕਦਾ। ਸੋ ਉਸ ਤੋਂ ਬਾਅਦ ਫਿਰ ਦੁਬਾਰਾ ਤਖਤ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਖਤਮ ਹੋਵੇ, ਤਾਂ ਮੈਨੂੰ ਇੰਨਾ ਯਕੀਨ ਹੈ ਕਿ ਪੂਰੀ ਦੁਨੀਆ ਤੋਂ ਲੋਕ ਜਿਹੜੇ ਉਹ ਇਹਨਾਂ ਪੰਜੇ ਤਖਤਾਂ ਦਾ ਜਿਹੜਾ ਦਰਸ਼ਨ ਕਰਨ ਵਾਸਤੇ ਇਹ ਟ੍ਰੇਨ ਜਿਹੜੀ ਹੈ ਇਹ ਓਵਰਬੁੱਕ ਹੋਇਆ ਕਰੂਗੀ। ਅਤੇ ਨੰਬਰ 2 'ਤੇ ਜਿਹੜੀ ਸੱਚਖੰਡ ਐਕਸਪ੍ਰੈਸ ਜਾਂਦੀ ਹੈ ਅੰਮ੍ਰਿਤਸਰ ਤੋਂ ਨਾਂਦੇੜ, ਅਤੇ ਸਰਬੱਤ ਦਾ ਭਲਾ ਟ੍ਰੇਨ ਜਾਂਦੀ ਹੈ, ਉਹ ਬਹੁਤ ਉਹਦੀ ਡੇਢ ਡੇਢ ਮਹੀਨਾ ਉਹਦੀ ਬੁਕਿੰਗ ਹੈ, ਡੇਢ ਡੇਢ ਮਹੀਨਾ ਉਹਦੀ ਜਿਹੜੀ ਵੇਟਿੰਗ ਹੈ। ਇੱਕ ਦਿਨ 'ਚ 2 ਟ੍ਰੇਨਾਂ ਵੀ ਜੇ ਚੱਲਣ ਤਾਂ ਵੀ ਉਹ ਟ੍ਰੇਨਾਂ ਦੋਨੇ ਫੁੱਲ ਹੋ ਜਾਣਗੀਆਂ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਨਾਂਦੇੜ ਉਹਦੇ ਵਿੱਚ ਖਾਣ ਪੀਣ ਦਾ ਵੀ ਉਹਦੇ 'ਚ ਪ੍ਰਬੰਧ ਹੈ ਨਹੀਂ, ਜਗ੍ਹਾ ਜਗ੍ਹਾ 'ਤੇ ਜਿਹੜੇ ਸ਼ਰਧਾਲੂ ਨੇ ਉਹ ਸਟੇਸ਼ਨਾਂ 'ਤੇ ਲੰਗਰ ਲਾਉਂਦੇ ਹੈ। ਸੋ ਉਹ ਕਿਉਂਕਿ ਲੰਬੀ ਟ੍ਰੇਨ ਹੈ ਇਸ ਕਰਕੇ ਉਹਦੇ ਵਿੱਚ ਖਾਣ ਪੀਣ ਵਾਸਤੇ ਵੀ ਪ੍ਰਬੰਧ ਉਹਦੇ 'ਚ ਹੋਵੇ। ਅਤੇ ਇੱਕ ਮੈਂ ਇਹ ਕਹਿਣਾ ਚਾਹੂੰਗਾ ਕਿ ਟ੍ਰੇਨ ਨੰਬਰ 22479-22480 ਸਰਬੱਤ ਦਾ ਭਲਾ ਟ੍ਰੇਨ ਹੈ, ਇਹ ਜਾਂਦੀ ਹੈ। ਤਾਂ ਇਹ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ, ਸ਼ਹੀਦ ਊਧਮ ਸਿੰਘ ਦੀ ਜਨਮ ਧਰਤੀ ਹੈ, ਉੱਥੇ ਦਾ ਸਟੋਪੇਜ ਹੋਣਾ ਚਾਹੀਦਾ। ਮੰਤਰੀ ਸਾਹਿਬ ਸ਼ਹੀਦ ਊਧਮ ਸਿੰਘ ਦੇ ਪਿਤਾ ਜੀ ਗੇਟਮੈਨ ਸੀਗੇ ਰੇਲਵੇ ਦੇ ਵਿੱਚ। ਸੋ ਇਹ ਰੇਲਵੇ ਲਈ ਮੇਰੇ ਖਿਆਲ 'ਚ ਬਹੁਤ ਵੱਡੀ ਇੱਕ ਪ੍ਰਾਪਤੀ ਹੋਊਗੀ ਕਿ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਦੇ ਵਿੱਚ ਜੇ ਉਹ ਟ੍ਰੇਨ ਰੁਕਦੀ ਹੈ ਤਾਂ। ਅਤੇ ਇੱਕ ਰਾਜਪੁਰਾ ਤੋਂ ਸਨੇਟਾ, ਸਿਰਫ 30 ਕਿਲੋਮੀਟਰ ਹੈ ਰਾਜਪੁਰਾ ਤੋਂ ਸਨੇਟਾ, ਜੇ 30 ਕਿਲੋਮੀਟਰ ਟਰੈਕ ਬਣ ਜੇ ਤਾਂ ਗੰਗਾਨਗਰ ਤੋਂ ਲੈ ਕੇ ਸਾਰਾ ਮਾਲਵਾ ਚੰਡੀਗੜ੍ਹ ਨਾਲ ਜੁੜ ਜੂਗਾ। ਨਹੀਂ ਤਾਂ ਰਾਜਪੁਰੇ ਤੋਂ ਹੁਣ ਅੰਬਾਲਾ ਆਉਣਾ ਪੈਂਦਾ, ਅੰਬਾਲੇ ਤੋਂ ਫਿਰ ਦੁਬਾਰਾ। ਪਰ ਉਹਦੇ ਵਿੱਚ ਇੱਕ ਪ੍ਰੋਬਲਮ ਹੈ ਕਿ ਬਾਦਲਾਂ ਦੀਆਂ ਬੱਸਾਂ ਨੂੰ ਘਾਟਾ ਪੈਂਦਾ ਜੀ, ਤਾਂ ਕਰਕੇ ਫਿਰ ਇਹਦੇ ਨਾਲ ਫਿਰ ਇਹ ਤੁਸੀਂ ਬਹਿ ਜਾਓ ਜੀ, ਬਹਿ ਜਾਓ ਮੈਡਮ, ਬੈਠ ਜਾਓ ਮੈਡਮ, ਮੈਡਮ ਬਹਿ ਜਾਓ, ਦਿਸ ਰੈਫਰੈਂਸ ਹੈਜ਼ ਟੂ ਬੀ ਡਿਲੀਟਡ, ਮੈਡਮ ਬਹਿ ਜਾਓ, ਰੇਤਾ ਖਾ ਗਏ, ਰੇਤਾ ਖਾ ਗਏ, ਜਵਾਨੀ ਖਾ ਗਏ, ਕੇਬਲ ਖਾ ਗਏ, ਕੁਛ ਨਹੀਂ ਛੱਡਿਆ, ਤੁਸੀਂ ਬੈਠ ਜਾਓ, ਬੈਠ ਜਾਓ। ਤੋ ਉਹਨਾਂ ਦੀਆਂ ਬੱਸਾਂ ਨੂੰ ਘਾਟਾ ਪੈਂਦਾ ਜੀ, ਸਾਰੀ ਟਰਾਂਸਪੋਰਟ ਇਹਨਾਂ ਕੋਲੇ ਹੈ, ਇਸ ਕਰਕੇ ਕਿਉਂਕਿ ਰੇਲ ਦਾ ਬਜਟ ਜਿਹੜਾ ਉਸ ਰੇਲ ਦਾ ਭਾੜਾ ਸਸਤਾ ਹੈ, ਰੇਲ ਦਾ ਭਾੜਾ ਸਸਤਾ ਹੈ ਜੀ, ਤੁਸੀਂ ਬੈਠ ਜਾਓ। ਮਾਨ ਕਾਫੀ ਵਾਰ ਬੀਬਾ ਹਰਸਿਮਰਤ ਕੌਰ ਬਾਦਲ ਨਾਲ ਸੰਸਦ ਚ ਉਲਝਦੇ ਵੇਖੇ ਗਏ ਨੇ, ਉਲਝਣ ਵੀ ਕਿਉਂ ਨਾ,
ਸਿਆਸੀ ਦੁਸ਼ਮਣ ਜੋ ਹੋਏ ਸੋ ਸਿਆਸਤ ਚ ਤਲਕ ਭਰੇ ਬਿਆਨ ਤੇ ਇਸ ਤਰ੍ਹਾਂ ਦੇ ਮਾਮਲੇ ਅਕਸਰ ਸਾਹਮਣੇ ਆਉਂਦੇ ਨੇ ਜੋ ਚਰਚਿਤ ਬਣ ਜਾਂਦੇ ਨੇ। ਬਿਊਰੋ ਰਿਪੋਰਟ ਪੰਜਾਬੀ ਟੀਵੀ।